घर दे विच पंजीरी बनाउण लगे होए आ, इह वी तुहानू दसूंगा किद्दां बनाउणी आपणे घर दे विच। ते पहला चलदे आ उधर, ना ना तां वीडियो एंड तक देखो, तुहानू तां पता लगना पंजीरी घर दे विच तुसीं किस तरह बना सकदे आ। ते करदे आ वीडियो शुरू। मेरे वालों थानू सारिआं नूं प्यार भरी सत श्री अकाल। शहीदी दिहाड़े चलदे जी, चमकौर साहब चलें जी दर्शन करन। साढ़े लाग गई है, सब तो इत्थे 10 किलोमीटर दूर है। तो थोड़ा इतिहास दस दिंदा, जदों गुरु गोबिंद सिंह जी आनंदपुर तो परिवार विछोड़े परिवार विछड़ गए, उस तो भट्ठा साहब तो चमकौर साहब आ गए थे। हुण चमकौर साहब चलिया दर्शन करन, उत्थे लाडी भाजी ने भी आना। तो अज थानू लाडी भाजी ने मिलाऊंगा, बहुत दिन हो गए लाडी भाजी ने मिले हुए भी। तो मेरी फोन पर गल हुई सी, कहिंदे भी चलो मैं भी आना, तो तुसीं आपां इकट्ठे दरबार साहब दे उत्थे चमकौर साहब गुरुद्वारा साहब के दर्शन करते हैं, तो नाल नाल थानू भी दर्शन कराते हैं श्री चमकौर साहब। एक थानू उत्थे एक चीज़ लिखी हुई है उत्थे ना, जो अंदर दरबार साहब के बंद दर्शन कर जाते हैं गुरुद्वारा साहब के अंदर जाते हैं, तो एक सामने एक चीज़ लिखी, वो थानू दिखाऊंगा मैं। वो चीज़ पढ़ के एक बार तो दिल करता भी हाँ बाकी चीज़ है। वो जो वीडियो देखते रहो कितने जाके आती चीज़, वो दिखाऊंगा थोड़ा मैं, इतने दसूँ आह चीज़ है। रोड पर ना दूजे पिंड वाले ने लंगर लाया हो, साहबजादे की याद में चाह पकौड़े का लंगर, सारे खड़े इतने। बस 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 मैं पहला छक गया, ठीक है। सारे मुंडे खड़े, बहुत सेवा कर रहे सारे जने। इतने भी लंगर लग्या होया, आह रोपड़ चमकौर साहब रोड़ा नहर के नहर जाता रोड है, इतने भी लंगर लग्या हुआ सामने। आ भी लंगर लग्या होया जी, देखो जी लोगों श्रद्धा भावना जिन्हें भी सड़क संगत जा रही सब लंगर छका के अगे भेज रहे हैं। मेरे पिंड जी ये भौल साढ़े लागते पिंड जी है, तो आ जाओ भाई संगत ने सारे ने लोग जिन्हें पिंड ने कट्ठे होकर बिच बह जाना, तो चाई जाना तो चाई आना। हूँ नहीं किसी की भी ट्राली जाती हैगी, तकरीबन सब को अपने अपने साधन हो गए हैं। हरेक के बिना साधन खड़ा, मोटरसाइकिल खड़ा, गड्डी खड़ा, गड्डी खड़ी है, अपने अपने साधन में चली जाता है। समा कितना बदलता जाता, कौन कौन इदा ट्रालिया पर शहीदी जोड़ मेलियां गए हैं, जो होर मेलियां गए हैं जरूर दस्सो मैनूं कमेंटां दे विच। ते हुण नहीं जाते हैं जरूर दस्सो मैनूं कमेंट, जो असीं भी गए तो असीं भी गए हैं, कोई ज़्यादा ताज़ियां हो जाती हैं। आ भी लंगर लग्या होया, बस। चार साल मैं पुरानी अपनी वीडियो देख रहा था फेसबुक पर लाइव होया हुआ सी, चार साल पुरानी, देखो चार साल बोले है, चार साल ईगो कितने हूँ हो, चार साल पुरानी है लाइव हुआ सी फेस आमना ये कहे जा लगता जाना अच्छे लंघ गया आओगे दो आमना खड़ा नाल दादी भाजी हाल तक आए नहीं, उन्होंने वेट कर रहे हैं ज्यादा रह जाते इसलिए वीडियो फेसबुक पर पुरानी। लाडी भाजी आ गए, मैं लाडी भाजी ने कहा मैं गड्डी उधर होर उत्थे नेड़े खड़ा दिंदे आ, तो इतों तुर को चल कि बिचू रस्ता जाता, वो मैं याद आ थोड़ा थोड़ा जहाँ। मैं 2 साल पहले आया तो इतने खड़ाई थी जद भी गड्डी, इस साल तो थोड़ी संगत मैं घट लग रही, पर पिछले साल बहुत ज़्यादा संगत है रस्ता है, ठीक है। आ गया मेरे याद, वो थोड़ी सड़क पट्टी हुई इतने, मैं दिखाऊँगा इतने वो गैप जा इतों चढ़ा लें गड्डिया, इधर गड्डी चढ़ा के मैं दिखाऊंगा सामने, इधर मूहरे गड्डी ला लें आए वो जो सामने गैप आह इतों आता लाडी भाजी और मैं दोनों ने मैचिंग कराई हुई है सही गल परने अलग अलग है, पहला मैं नीले बिना लगता भाजी मैं ही परना, अच्छा फिर तो सेम जमी मैचिंग हो जानी थी फिर तो। और सुनो भाजी सेहत कि ठीक ठाक है? हाँ वधिया जी, ठीक ठाक है, चली जाता काम कार चल रहा वधिया। क्या कहते फोटो खिंचन लगे हैं, तेरी फेवरेट गड्डी है? मुंडा कहना फोटो खिंचनी गड्डी के सामने खड़ के, कहना मेरी फेवरेट गड्डी है भाई, दे दो भाई चाबी दे दो, कह गेड़ा लाए दो भाई चाबी
ਕਿਹੜਾ ਲਾ 1-2 ਵਜੇ ਲਾਉਣੇ ਆ ਦੇਖ ਲੈ ਜੇ ਚਲਾ ਲੈਂਦਾ ਗੱਡੀ ਚਲਾ ਲੈਂਦਾ ਫੋਟੋ ਚੱਲ ਫੋਟੋ ਖਿੱਚ ਲੈ ਦੇਖ ਆ ਭਾਜੀ ਨੂੰ ਦੱਸ ਇੱਕ ਨਖਰੇ ਉੱਪਰ ਤੇ ਕਹਿੰਦਾ ਭਾਜੀ ਤੂੰ ਉਹ ਸਾਈਡ ਤੇ ਕਿਆ ਹੋਇਆ ਕਿਆ ਹੋ ਰਿਹਾ ਕਿਆ ਹੋ ਰਿਹਾ ਕਿੱਥੇ ਜਾ ਰਹੇ ਕਿਆ ਗੱਡੀ ਕਿੱਥੇ ਚੇਂਜ ਕਰਨੀ ਆ ਉੱਤੋਂ ਪਵੇਂਦੀ ਮੈਂ ਕਿਹਾ ਜੀ ਅੱਛਾ ਭਾਜੀ ਤੁਸੀਂ ਆਪਣੇ ਚੱਲ ਤੁਸੀਂ ਐਮਡ ਜਿਪ ਕਰ ਦਿਓ ਭਾਜੀ ਕਾਹਨੂੰ ਮੁੰਡਾ ਖੁਸ਼ ਹੋ ਜਾਊਗਾ ਕਰ ਦਿਓ ਭਾਜੀ ਤਾਂ ਇੱਦਾਂ ਨਹੀਂ ਖਿਚਾਉਣੀ ਫੋਟੋ ਤੁਰ ਭਾਜੀ ਮੜੀ ਜੀ ਗੱਡੀ ਪਿੱਛੇ ਕਰਦੇ ਮੁੰਡੇ ਨਹੀਂ ਨਾਰਾਜ਼ ਕਰਨੇ ਹੈਗੇ ਅੱਜ ਪੱਗ ਦੇ ਵੈਸੇ ਤਾਂ ਵੱਟ ਕੱਢੇ ਅੱਜ ਭਾਜੀ ਨੇ ਮੰਨ ਲਈ ਮੈਂ ਕਿਹਾ ਭਾਜੀ ਕਰ ਦਿਓ ਮੜੀ ਖਿੱਚ ਲੈਣ ਦਾ ਮੁੰਡਿਆਂ ਨੇ ਫੋਟੋ ਦਾਦੀ ਕਿੱਧਰ ਨੂੰ ਖੜਾਉਣੀ ਹੈ ਗੱਡੀ ਠੀਕ ਹੈ ਮੈਂ ਖਿੱਚ ਦਿੰਦਾ ਯਾਰ ਵਧੀਆ ਜੀ ਫੋਟੋ ਮੈਂ ਖਿੱਚਾਂ ਚੱਲ ਮੈਂ ਖਿੱਚ ਦਿੰਦਾ ਲਿਆ ਸਮਾਈਲ ਮੁੰਡੇ ਦੀ ਡਰੀਮ ਕਾਰ ਹੈ ਦੇਖੋ ਜੀ ਬੰਦੇ ਨੂੰ ਸੁਪਨੇ ਪਾਲਣੇ ਚਾਹੀਦੇ ਆ ਜਿੱਦਾਂ ਹੁਣ ਮੁੰਡਾ ਕਹਿੰਦਾ ਜੀ ਮੇਰੀ ਇਹ ਡਰੀਮ ਕਾਰ ਹੈ ਭਾਜੀ ਮੈਂ ਫੋਟੋ ਖਿੱਚਣੀ ਸਾਡੇ ਕੋਲ ਆ ਕੇ ਤਾਂ ਮੈਂ ਕਿਹਾ ਭਾਜੀ ਜਿਹੜੇ ਐਂਗਲ ਨੂੰ ਕਹਿੰਦਾ ਮੁੰਡਾ ਫੋਟੋ ਖਿੱਚ ਲੈਣਾ ਅਸੀਂ ਮੈਂ ਦੁਆ ਕਰਦੇ ਮੁੰਡਾ ਜਲਦ ਤੋਂ ਜਲਦ ਇਹ ਜੀ ਗੱਡੀ ਲੈ ਲਵੇ ਮਿਹਨਤ ਕਰੇ ਸਾਲ ਸੰਗਤ ਦਾ ਬਹੁਤ ਫਰਕ ਹੈ ਨਹੀਂ ਤਾਂ ਇੱਥੇ ਬਹੁਤ ਇਕੱਠ ਹੁੰਦਾ ਬਹੁਤ ਜ਼ਿਆਦਾ ਫਰਕ ਹੈ ਸੰਗਤ ਦਾ ਜਿੰਨੀ ਮੈਂ ਤਾਂ ਤਕਰੀਬਨ ਸਾਰੇ ਉੱਥੇ ਦਿੱਲੀ ਧਰਨੇ ਪਰ ਪਹੁੰਚੇ ਹੋਏ ਸਾਰੇ ਅਤੇ ਬਹੁਤ ਫਰਕ ਹੈ ਨਹੀਂ ਤਾਂ ਇੱਥੇ ਲੰਘ ਨਹੀਂ ਹੁੰਦਾ ਵੀ ਇੰਨੀ ਸੰਗਤ ਹੁੰਦੀ ਹੈ ਇੱਥੇ ਆਹ ਮੁੰਡਾ ਜੀ ਸਾਡਾ ਵੀਡੀਓ ਦੇਖਦਾ ਸਾਰੇ ਜਣੇ ਜੀ ਹੈ ਓਕੇ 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 ਹਾਂ ਓਕੇ ਜੀ ਓਕੇ ਤੋਂ ਪਹਿਲਾਂ ਦਰਸ਼ਨ ਕਰਦੇ ਗੁਰਦੁਆਰਾ ਦਮਦਮਾ ਸਾਹਿਬ ਦੇ ਸੰਗਤਾਂ ਇੱਧਰ ਸੇਵਾ ਕਰਦੀਆਂ ਹੋਈਆਂ ਵੈ ਹੈ ਸਾਡੇ ਪਿੰਡ ਦੇ ਹੀ ਆ ਬੜੀਆਂ ਝੱਲਿਆਂ ਤੋਂ ਬਾਬਾ ਜੀ ਸੇਵਾ ਸਿੰਘ ਬਾਬਾ ਜੀ ਹੱਸੀ ਬਾਬਾ ਜੀ ਉਹ ਠੀਕ ਬਾਬਾ ਜੀ ਬਾਬਾ ਜੀ ਨੇ ਇੱਥੇ ਚਾਹ ਪਕੌੜੇ ਦਾ ਲੰਗਰ ਲਾਇਆ ਹੋਇਆ ਇਹਦਾ ਸੰਗਤਾਂ ਛਕਦੀਆਂ ਹੋਈਆਂ ਲਾਡੀ ਭਾਅ ਜੀ ਖੜ੍ਹੇ ਆ ਜੋੜੇ ਦੀ ਸੇਵਾ ਕਰਦਾ ਮੇਰਾ ਵੀਰ ਓਂਦ ਤੋਂ ਸਾਡੀ ਵੀਡੀਓ ਦੇਖਦਾ ਸਾਡੇ ਪ੍ਰਧਾਨ ਖੜੇ ਠੀਕ ਹੈ ਬਾਈ ਠੀਕ ਹੈ ਠੀਕ ਹੈ ਆ ਗਏ ਵੀਰੇ ਆ ਗਿਆ ਗੁਰਦੁਆਰਾ ਕਤਲਗੜ੍ਹ ਸਾਹਿਬ ਜਦੋਂ ਵੀਡੀਓ ਸਟਾਰਟ ਹੋਈ ਸੀ ਉਸ ਟਾਈਮ ਮੈਂ ਤੁਹਾਨੂੰ ਚੀਜ਼ ਕਹੀ ਸੀ ਮੈਂ ਤੁਹਾਨੂੰ ਇੱਕ ਚੀਜ਼ ਦਿਖਾਊਂਗੀ ਇੱਕ ਚੀਜ਼ ਲਿਖੀ ਹੋਈ ਹੈ ਜਿਸ ਕਰਕੇ ਚੀਜ਼ ਇੱਥੇ ਉਹ ਹੋ ਜਾਂਦੇ ਆ ਉਹ ਤੁਹਾਨੂੰ ਮੈਂ ਪੜ੍ਹ ਕੇ ਸੁਣਾਉਂਦਾ ਬਸ ਇੱਕ ਹੈ ਹਿੰਦ ਮੇਂ ਤੀਰਥ ਯਾਤਰਾ ਕੇ ਲਈ ਹਿੰਦ ਮੇਂ ਇੱਕ ਹੈ ਤੀਰਥ ਯਾਤਰਾ ਕੇ ਲਈ ਕਟਵਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲਈ ਬੱਚੇ ਖੁਦਾ ਕੇ ਲਈ ਕਟਵਾਏ ਕਿਸੇ ਹੋਰ ਦੇ ਨਹੀਂ ਖੁਦਾ ਕੇ ਲਈ ਬੱਚੇ ਕਟਵਾਏ ਠੀਕ ਇਹ ਜਿਹੜੀ ਚੀਜ਼ ਇੱਥੇ ਲਿਖੀ ਹੋਈ ਹੈ ਇੱਕ ਮਨ ਨੂੰ ਬੜੀ ਉਹ ਕਰਦੇ ਵੀ ਇਸ ਪੂਰੇ ਇੰਡੀਆ ਦੇ ਵਿੱਚ ਇੱਕੇ ਤੀਰਥ ਸਥਾਨ ਹੈ ਯਾਤਰਾ ਦੇ ਲਈ ਸਮਝ ਗਏ ਉਹ ਆਹ ਗੁਰਦੁਆਰਾ ਕਤਲਗੜ੍ਹ ਸਾਹਿਬ ਸਾਨੂੰ ਰਾਜੂ ਮਿਲਿਆ ਕਿਵੇਂ ਰਾਜੂ ਠੀਕ ਹੈ ਚੱਲ ਠੀਕ ਹੈ ਗੁਰਦੁਆਰਾ ਟਿੱਬੀ ਸਾਹਿਬ ਵਾਲਿਆਂ ਦਾ ਲੰਗਰ ਹੈੱਡ ਦਰਬਾਰ ਹਰਪ੍ਰੀਤ ਸਿੰਘ ਜੱਟਾਂ ਦੀ ਮਾਜਰੀ ਤੋਂ ਜੋਵਨ ਚਾਹ ਛਕੀ ਜਵਰਾਜ ਸਿੰਘ ਕਿਹੜਾ ਪਿੰਡ ਆ ਗੜੀ ਫਰੀਦ ਆਹ ਵੀ ਤੁਹਾਡੇ ਨਾਲ ਮਾਮਾ ਜੀ ਦੀ ਵੀਡੀਓ ਦੇਖਦਾ ਹੁੰਦਾ ਓਕੇ ਓਕੇ ਆਹ ਵੀ ਮੇਰੀ ਵੀਡੀਓ ਦੇਖਦੇ ਨੇ ਸਾਰੇ ਬੈਠੇ ਇੱਧਰ ਗੱਡੀ ਦੇ ਪਿੱਛੇ ਪੋਸਟਰ ਲਾਇਆ ਹੋਇਆ ਆਪਣੀ ਮੂਵੀ ਦਾ ਸ਼ਾਇਦ ਤੁਸੀਂ ਮੇਰੀ ਮੂਵੀ ਦਾ ਪਹਿਲਾ ਐਪੀਸੋਡ ਦੇਖ ਲਿਆ ਹੋਣਾ ਜੇ ਨਹੀਂ ਦੇਖਿਆ ਤਾਂ ਜ਼ਰੂਰ ਦੇਖ ਲਿਓ ਅਤੇ ਹੁਣ ਵਿਹਲਾ ਆ ਗਿਆ ਤੁਹਾਨੂੰ ਜਾਣ ਦਾ ਅਤੇ ਚੱਲੇ ਭਾਅ ਜੀ ਫਿਰ ਤੁਹਾਨੂੰ ਫਿਰ ਹਾਂ ਮਿਲਦੇ ਹਾਂ ਫਿਰ ਹੁਣ 1-2 ਪਲੈਨ ਵੈਸੇ ਕੀਤੇ ਆ ਕੀਤੇ ਜੀ ਦਰਸ਼ਨ ਤੁਸੀਂ ਵੀ ਸਾਡੇ ਨਾਲ ਅਤੇ ਸੰਗਤ ਦਾ ਬਹੁਤ ਜ਼ਿਆਦਾ ਫਰਕ ਹੈ ਅਤੇ ਵੀ ਆਪਣੇ ਜੋ ਕਿਸਾਨ ਭਾਈ ਆ ਕਾਫੀ ਦਿੱਲੀ ਪਹੁੰਚੇ ਹੋਏ ਆ ਅਤੇ ਕਾਫੀ ਫਰਕ ਸੰਗਤ ਦਾ ਇਸ ਸਾਲ ਸੰਗਤ ਬਹੁਤ ਘੱਟ ਹੈ ਜਿੰਨੇ ਵੀ ਹੁਣ ਚਲੋ ਮਹਾਰਾਜ ਸਾਹਿਬ ਦੀ ਭਲੀ ਕਰੇ।
ਤੁਸੀਂ ਬਣਾ ਸਕਦੇ ਇੱਦਾਂ। ਤੇ ਅੱਜ ਘਰ ਦੇ ਵਿੱਚ ਬਣ ਰਹੀ ਹੈ ਜੀ ਪੰਜੀਰੀ, ਮੇਰੀ ਵੀਡੀਓ ਦੇਖ ਦੇਖ ਕੇ। ਉਹ ਦੇਖੋ ਇੱਥੇ ਨਾ ਦੋ ਬੋਕਸ ਆ ਗਏ, ਇੱਕ ਇਹ ਸਾਡਾ ਗਿਆ ਇੱਕ ਇਹ ਸਾਡਾ ਗਿਆ। ਜਿਹੜੇ ਦੋਨੇ ਬੋਕਸ ਆ ਦੋਨੇ ਪੰਜੀਰੀ ਦੀ ਵੀਡੀਓ, ਤੁਸੀਂ ਇਹ ਦੋਨੇ ਵੀਡੀਓ ਖੋਲ੍ਹ ਕੇ ਘਰ ਦੇ ਵਿੱਚ ਪੰਜੀਰੀ ਬਣਾ ਲਓ, ਠੰਡ ਦੇ ਦਿਨ ਚੱਲਦੇ ਆ, ਠੀਕ ਹੈ, ਇਹਨਾਂ ਦੋਨੇ ਬੋਕਸਾਂ ਪਰ। ਅਤੇ ਤੁਹਾਨੂੰ ਮੇਰੀ ਅੱਜ ਵਾਲੀ ਵੀਡੀਓ ਕਿੱਦਾਂ ਲੱਗੀ ਕਮੈਂਟ ਜ਼ਰੂਰ ਦੱਸਿਓ। ਅਤੇ ਦੋਨੇ ਬੋਕਸਾਂ ਕਲਿੱਕ ਕਰੋ ਅਤੇ ਵੀਡੀਓ ਦੇਖੋ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਆ ਦੋਨੇ ਵੀਡੀਓ ਕਲਿੱਕ ਕਰਕੇ ਦੇਖ ਲਓ, ਵਿੱਚ ਬਦਾਮ ਦਾਖਾਂ ਦੁੱਖਾਂ ਪਾ ਕੇ ਬਹੁਤ ਸੋਹਣੀ ਵੀਡੀਓ ਬਣੀ ਹੋਈ ਹੈ, ਬਹੁਤ ਪਿਆਰ ਦੇ। ਹਾਲੇ ਵੀ ਚੱਲਦੇ ਵੀਡੀਓ, ਹੁਣ ਵੀ ਦੇਖ ਲਓ ਦੋਨੇ ਆਪ ਦੋਨੇ ਬੋਕਸਾਂ ਪਰ। ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਬਾਏ ਬਾਏ।